ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ YouTube ਚੈਨਲ ਦੇਖਣ ਵਾਲਿਆਂ ਨੂੰ ਦੁਪਹਿਰ ਦੇ ਖਾਣੇ ਵਿੱਚ ਦਲੀਆ ਬਣਾਉਣ ਜਾ ਰਹੇ ਹਾਂ ਜੀ। गर्म तेल धर रहे सरसों के तेल विच असीं बनावांगे जी। तेल गर्म हो चुका है, गैस असीं सिम कर चुके हैं। तो असीं देखो थोड़े सामने बरीक बरीक प्याज कट चुके हैं। मेरे वालों देखो पहले थोड़ा दस्या से असीं साडा जिहड़ा तेल गर्म हो चुका है, बरीक बरीक असीं इहदे च इक प्याज कट के पावांगे जी। आ प्याज इस तरह बरीक बरीक कटने जी। प्याज इस तरह असीं बरीक बरीक कट लेने हैं जी। प्याज कटन तो बाद असीं इहदे विच अद्धे चो घट चम्मच जीरा पावांगे जी। जीरा साडा हो चुका सी, ना लगे सी YouTube चैनल देखने वाले ये कहना चाह रहे जो अभी हम सरों के तेल प्याज भुन रहे हैं तो इस थोड़ा जो नमक पाओगे चौथा हिस्सा चमच ताकि जो सा प्याज है वो अच्छी तरह ब्राउन कलर के हो जाए। इस तरह करने वाला सा प्याज जल्दी भुन जाएगा। तो साइड वाली गैस से असी थोड़े जे मटर असी ताजे ने इन्होंने असी उबाइल कर लिया मीडियम। तो ये साडा दलिया जी, ये साडी एक कोली दलिया जी। असी ये पानी च 10 मिनट पहला भिओ के रख ली, दो बार इन्हू वाश किया जी। वाश करन तो बाद असी 10 मिनट पानी च भिओ के रखा जी, भिओ के थोड़ा जा छेती बनने च साडी सहायता करेगा। देख रहे जी गैस साडी मीडियम है, जब तक साडा प्याज भुन होंदा जी असीं नाल लगे टमाटर कट के पाउणे। टमाटर नूं वी असीं बरीक बरीक कट लेना जी। ये दलिए दा टेस्ट वधाऊगा जी, नाले कलर बोर्ड लगेगा साडा दलिया जी, देखने में बहुत वधिया जी। दलिया नूं बनण दा जिहड़ा टाइम है जी वो 10 मिनट का टाइम है जी। इस टाइम साडा प्याज भुन हो रहा जी, नाल लगदे असीं प्याज नूं भी हिलाते जावांगे जी। प्याज भी असीं हिलाना जी ताकि साडा प्याज इक साथ भुन जावे। बरीक बरीक टक लगा लेने जी असीं तां कि प्याज नूं गलण विच ज्यादा टाइम ना लगे। जिस तरह तुसीं देख सकते हो साडे प्याज इस टाइम ब्राउन कलर दे होण जा रहे जी। इहदे विच असीं जिस तरह असीं मटर वरत रहे हैं जी उबाल के, तुसीं इहदे विच गाजर भी पा सकते हो, शिमला मिर्च भी पा सकते हो, होर सब्जियां जिहड़ी तुहानूं पसंद ने तुसीं इहदे विच दलिए विच पा सकते हो। दलिया अपना होर भी ज्यादा स्वादिष्ट बनेगा। मेरे को इस टाइम जी अपना मटर असी टमाटर पा जा रहे हैं जी। टमाटर के नाल असी हरी मिर्च पा रहे हैं जी। हम असि एक तो दो मिनट तक अपनी तेल लगावे जी, असि इन थोड़ी देर ढक देवे जी। साडा एक मिनट हो चुका जी, हम इस हिलावे ना लगता जी, असं ये दलिया पा देना जी। एक कोली दलिए दे जी असं दसिया वीडियो के स्टार्ट विच असं सारे सब्जियां हिलावे अच्छी तरह जी। तुम देख सकते हो सारिया सब्जियां मिक्स हो चुकी हैं जी।
10 ਮਿੰਟ ਅਸੀਂ ਦਲੀਆ ਨੂੰ ਇਸ ਤੋਂ ਪਹਿਲੇ ਤੋਂ ਅਸੀਂ ਤਾਂ ਕਿ ਸਾਡਾ ਦਲੀਆ ਅੱਛੀ ਤਰ੍ਹਾਂ ਗਲ ਜਾਵੇ ਔਰ ਸਾਡੇ ਛੇਤੀ ਬਣ ਕੇ ਸਹਾਇਤਾ ਹੋਊਗੀ ਜੀ। ਦਲੀਆ ਨੂੰ 1 ਮਿੰਟ ਹੋ ਚੁੱਕਿਆ ਜੀ, ਸਬਜ਼ੀਆਂ ਵਿੱਚ ਮਿਕਸ ਹੋ ਚੁੱਕਿਆ ਜੀ। ਹੁਣ ਅਸੀਂ ਇਹਦੇ ਵਿੱਚ ਮਸਾਲੇ ਪਾਵਾਂਗੇ ਜੀ। ਸਭ ਤੋਂ ਪਹਿਲਾਂ ਥੋੜ੍ਹਾ ਜਿਹਾ ਅਸੀਂ ਧਨੀਆ ਪਾਵਾਂਗੇ ਜੀ, ਸੁੱਕਾ ਜੀ ਪਿਸਿਆ ਹੋਇਆ, ਅਤੇ ਥੋੜ੍ਹਾ ਜਿਹਾ ਗਰਮ ਮਸਾਲਾ ਜੀ, ਚੌਥਾ ਹਿੱਸਾ ਚਮਚੇ ਦਾ, ਅਤੇ ਚੌਥਾ ਹਿੱਸਾ ਜੀ ਅਸੀਂ ਹਲਦੀ ਦਾ ਪਾਵਾਂਗੇ ਜੀ। ਲਾਲ ਮਿਰਚ ਪਾਵਾਂਗੇ, ਅਗਰ ਤੁਹਾਡੇ ਕੋਲ ਹਰੀ ਮਿਰਚ ਹੈ ਉਹ ਤੁਸੀਂ 1 ਮਿਰਚ ਪਾ ਸਕਦੇ ਹੋ, ਸਾਡੇ ਕੋਲ ਇਸ ਟਾਈਮ ਹਰੀ ਮਿਰਚ ਨਹੀਂ ਆ, ਅਸੀਂ ਇਸ ਕਰਕੇ ਲਾਲ ਮਿਰਚ ਪਾਉਣ ਜਾ ਰਹੇ ਹਾਂ। ਅਤੇ ਜਿਹੜਾ ਨਮਕ ਆ ਜੀ ਤੁਸੀਂ ਆਪਣੇ ਸਵਾਦ ਅਨੁਸਾਰ ਪਾਉਣਾ, ਅਸੀਂ ਅੱਧਾ ਚਮਚ ਪਾਉਣ ਜਾ ਰਹੇ ਹਾਂ। ਬਾਅਦ ਵਿੱਚ ਤੁਸੀਂ ਹਲਕੀ ਜਿਹੀ ਅਜਵਾਇਣ ਵਿੱਚ ਸੁੱਕ ਕੇ ਪਾ ਸਕਦੇ ਹੋ। ਸਾਡਾ ਭੁੰਨਿਆ ਹੋਇਆ ਜੀਰਾ ਜੀ ਅਸੀਂ ਇਹ ਵੀ ਅਸੀਂ ਦਿਨਾਂ ਥੋੜ੍ਹਾ ਜਿਹਾ ਘੱਟ ਚਮਚ ਕਰ ਲਈ, ਇਹਦਾ ਬਹੁਤ ਵਧੀਆ ਫਲੇਵਰ ਆਊਗਾ ਜੀ। ਹੁਣ ਅਸੀਂ ਜਿੰਨੇ ਮਸਾਲੇ ਪਾਏ ਜੀ ਅਸੀਂ ਸਾਰੇ ਨੂੰ ਮਿਕਸ ਕਰਾਂਗੇ ਜੀ। ਜਿਸ ਤਰ੍ਹਾਂ ਅਸੀਂ ਤੁਹਾਨੂੰ ਵੀਡੀਓ 'ਚ ਦੱਸਿਆ ਜੀ, 1 ਕੌਲੀ ਦਲੀਆ ਜੀ ਹੈ ਜੀ, ਅਤੇ ਅਸੀਂ 2.5 ਕੌਲੀਆਂ ਇਹਦੇ 'ਚ ਪਾਣੀ ਦੀਆਂ ਲੈਣੀਆਂ ਜੀ। ਤੁਸੀਂ ਕਲਰ ਦੇਖ ਸਕਦੇ ਹੋ ਜੀ, ਬਹੁਤ ਵਧੀਆ ਕਲਰ ਆ ਚੁੱਕਿਆ ਜੀ ਇਸ ਦਾ। ਢਾਈ ਕੌਲੀਆਂ ਪਾਣੀ ਦੀਆਂ ਪਾਵਾਂਗੇ ਜੀ। ਗੈਸ ਅਸੀਂ ਮੀਡੀਅਮ ਰੱਖਣੀ ਹੈ ਜੀ। ਹਾਂਜੀ, 2.5 ਕੌਲੀਆਂ ਸਾਡੀਆਂ ਪਾਣੀ ਦੇ ਹੋ ਚੁੱਕਿਆ ਜੀ। ਅਸੀਂ ਹੁਣ ਇੱਕ ਵਾਰੀ ਫੇਰ ਇਹਨਾਂ ਨੂੰ ਖਿਲਾਵਾਂਗੇ ਜੀ ਹਲਕੇ ਹਲਕੇ। ਹੁਣ ਅਸੀਂ ਇਹਨਾਂ ਨੂੰ ਜੀ ਮੀਡੀਅਮ ਗੈਸ 'ਤੇ, ਮਿਨੀਮਮ ਤੋਂ ਮੀਡੀਅਮ ਗੈਸ 'ਤੇ 5 ਮਿੰਟ ਪਕਾਵਾਂਗੇ ਜੀ, ਇਸ ਤਰ੍ਹਾਂ ਢੱਕ ਕੇ 5 ਮਿੰਟ ਮੀਡੀਅਮ ਗੈਸ 'ਤੇ। ਹੁਣ ਅਸੀਂ ਤੁਹਾਨੂੰ ਢੱਕਣ ਚੱਕ ਕੇ ਦਿਖਾ ਰਹੇ ਹਾਂ ਜੀ, ਇਸ ਟਾਈਮ ਸਾਡਾ ਦਲੀਆ ਉੱਬਲ ਰਿਹਾ ਜੀ ਪੂਰਾ, ਅਸੀਂ ਮੀਡੀਅਮ ਗੈਸ 'ਤੇ ਰੱਖਿਆ ਸੀ ਜੀ। ਹੁਣ ਅਸੀਂ ਗੈਸ ਸਿਮ ਕੀਤੀ ਹੈ ਜੀ, 5 ਮਿੰਟ ਸਾਡੇ ਦਲੀਏ ਨੂੰ ਪੱਕਦੇ ਨੂੰ ਹੋ ਚੁੱਕੇ ਨਾ ਜੀ। ਹੁਣ ਅਸੀਂ ਇਹ 'ਚ ਥੋੜ੍ਹਾ ਜਿਹਾ ਇਹ ਟਵਿਸਟ ਹੈ ਜੀ ਮੇਰੇ ਕੋਲ ਇਸ ਟਾਈਮ ਜੀ, ਜਿੱਪੀ ਦਾ ਇਹ ਮਸਾਲਾ ਹੈਗਾ ਜੀ ਮੈਗੀ, ਜਿਸ ਤਰ੍ਹਾਂ ਇਹਨੂੰ ਅਸੀਂ ਆਪਸ਼ਨਲ ਹੈ ਜੀ, ਅਗਰ ਤੁਹਾਡੇ ਕੋਲ ਹੈ ਤਾਂ ਤੁਸੀਂ ਇਹਨੂੰ ਵਰਤ ਸਕਦੇ ਹੋ ਜੀ। ਇਹ 'ਚ ਸਾਰੀ ਮਿਕਸ ਵੈਜ ਹੁੰਦੀਆਂ ਜੀ, ਇਹ ਅੱਧਾ ਚਮਚ ਅਸੀਂ ਪਾ ਰਹੇ ਹਾਂ ਜੀ, ਇਸਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਊਗਾ ਜੀ। ਦੇਖੋ ਜੀ ਕਿੰਨਾ ਪਿਆਰਾ ਕਲਰ ਆਇਆ ਜੀ, ਸਬਜ਼ੀਆਂ ਪੱਕ ਰਹੀਆਂ ਨੇ ਜੀ ਇਹਦੇ ਵਿੱਚ। 3 ਮਿੰਟ ਇਹਨੂੰ ਹੋਰ ਲੱਗੂਗਾ ਜੀ, ਆਪਣੇ ਇਸ ਟਾਈਮ 7 ਮਿੰਟ ਹੋਣ ਵਾਲੇ ਹਨ ਜੀ। ਦਲੀਆ ਨੂੰ ਤੁਸੀਂ ਸੋਫਟ ਵੀ ਰੱਖ ਸਕਦੇ ਹੋ, ਕਈ ਮਤਲਬ ਨਰਮ ਨਰਮ ਦਲੀਆ ਖਾ ਕੇ ਕੁਛ ਹੈ ਜਿਸ 'ਚ ਰਸਮਾਂ ਰਸਮਾਂ ਜੋ ਹੋਵੇ, ਅਤੇ ਕਈ ਤੁਹਾਨੂੰ ਹਾਰ ਜੇ ਖਾਂਦੇ। ਇਸ ਦਲੀਏ ਨੂੰ ਆਪਾਂ ਦਹੀਂ ਨਾਲ ਖਾ ਸਕਦੇ ਹਾਂ ਜੀ, ਬਹੁਤ ਟੇਸਟ ਬਣਦਾ ਜੀ। ਬਹੁਤ ਲਾਸਟ 'ਚ ਸਾਡਾ ਦਲੀਆ ਦੇਖੋ ਬਣ ਕੇ ਤਿਆਰ ਹੋ ਚੁੱਕਿਆ ਜੀ। ਇਹਦੇ 'ਚ ਜੀ ਅਸੀਂ ਹੁਣ ਦੇਸੀ ਘਿਓ ਪਾਵਾਂਗੇ ਜੀ, ਇਹਦੇ ਨਾਲ ਸਾਨੂੰ ਐਨਰਜੀ ਮਿਲੂਗੀ ਜੀ, ਤਾਕਤਵਰ ਹੁੰਦਾ ਜੀ, ਕਣਕ ਵੀ ਆਪਣੇ ਜਿਹੜਾ ਦਲੀਆ ਬਹੁਤ ਵਧੀਆ ਹੁੰਦਾ ਜੀ। ਦੇਖੋ ਜੀ 2-3 ਚਮਚ ਅਸੀਂ ਵਿੱਚ ਦੇਸੀ ਘਿਓ ਦੇ ਪਾਵਾਂਗੇ ਜੀ। ਇਹਦੇ ਨਾਲ ਦਲੀਏ ਦਾ ਨਿਖਾਰ ਹੋਰ ਵੀ ਅੱਛਾ ਆਏਗਾ ਜੀ, ਖਾਣ ਵਿੱਚ ਬਹੁਤ ਵਧੀਆ ਸਵਾਦਿਸ਼ਟ ਲੱਗੇਗਾ ਜੀ ਤੁਹਾਨੂੰ। ਤੁਸੀਂ ਵੀ ਇਸ ਤਰੀਕੇ ਨਾਲ ਦਲੀਏ ਨੂੰ ਤਿਆਰ ਕਰਨਾ ਜੀ। ਅਸੀਂ ਦਰਸ਼ਕਾਂ ਨੂੰ ਦੱਸਦੇ ਸੀ, ਦਰਸ਼ਕ ਜ਼ਿਆਦਾਤਰ ਤਾਂ ਜੀ ਦਲੀਆ ਜਿਹੜਾ ਮਿੱਠਾ ਹੀ ਖਾ ਕੇ ਖੁਸ਼ ਨੇ, ਚੀਨੀ ਵਾਲਾ ਹੋ ਸਕਦਾ, ਸ਼ੱਕਰ ਵਾਲਾ ਹੋ ਸਕਦਾ। ਅਸੀਂ ਅੱਜ ਸੋਚਿਆ ਜੀ ਦਰਸ਼ਕਾਂ ਨੂੰ ਅਸੀਂ ਅੱਜ ਨਮਕੀਨ ਦਲੀਆ ਬਣਾ ਕੇ ਦਿਖਾਈਏ ਜੀ, ਤਾਂ ਕਿ ਉਹ ਵੀ ਇਸ ਵਿਧੀ ਮੁਤਾਬਕ ਬਣਾ ਕੇ ਖਾ ਕੇ ਸਾਨੂੰ ਟੇਸਟ ਦੱਸਣ, ਵੀ ਅਸੀਂ ਜਿਸ ਤਰ੍ਹਾਂ ਤੁਸੀਂ ਰੈਸਪੀ ਪਾਈ ਹੈ ਵੀਡੀਓ 'ਚ ਵੀ ਉਹ ਉਸੇ ਤਰ੍ਹਾਂ ਅਸੀਂ ਬਣਾਇਆ, ਅਤੇ ਸਾਨੂੰ ਕਿਸ ਤਰ੍ਹਾਂ ਟੇਸਟ ਲੱਗਿਆ ਤੁਸੀਂ ਸਾਨੂੰ ਕਮੈਂਟ ਕਰਕੇ ਸ਼ੇਅਰ ਕਰਕੇ ਜ਼ਰੂਰ ਦੱਸੋ। ਦਲੀਆ ਬਣ ਕੇ ਤਿਆਰ ਹੈ ਜੀ, ਅਸੀਂ ਇਸ ਨੂੰ ਦਹੀਂ ਦੇ ਨਾਲ ਸਰਵ ਕਰਨ ਜਾ ਰਹੇ ਹਾਂ, ਅਤੇ ਬੇਟਾ ਟੇਸਟ ਕਰਕੇ ਦੱਸੇਗਾ ਜੀ ਦਲੀਆ ਕਿਸ ਤਰ੍ਹਾਂ ਦਾ ਬਣਿਆ ਜੀ। ਹਾਂਜੀ ਹਾਂ, ਦੇਖ ਲੈਂਦੇ ਜੀ ਦਲੀਆ ਕਿਵੇਂ ਦਾ ਬਣਿਆ, ਔਰ ਵੈਰੀ ਟੇਸਟੀ, ਬਹੁਤ ਵਧੀਆ ਜੀ, ਬਹੁਤ ਯੰਮੀ, ਬਹੁਤ ਘੈਂਟ ਬਣਿਆ। ਬਹੁਤ ਬਹੁਤ ਥੈਂਕ ਯੂ ਸਾਡੇ ਮੰਮੀ ਜੀ ਦਾ, ਔਰ ਚੈਨਲ 'ਤੇ
हर बार की तरह इस बारे अज फूड वीडियो पै चुकी है और अज तक जिन्नी भी वीडियो पोस्ट हुई सब बहुत बहुत प्यार देने लिए आप सब का बहुत बहुत शुक्रिया। तो वीडियो जरूर अगर पसंद आए तो जरूर लाइक शेयर और कमेंट करना। एंड अगर इस वीडियो में पहली बार देख रहे हो चैनल नहीं हाले तक सब्सक्राइब करा तो जरूर सब्सक्राइब करो और वीडियो जरूर शेयर करो। वीडियो की प्लेलिस्ट एंटरटेनमेंट वीडियोस, लाइव ब्लॉग वीडियोस, ट्रैवल वीडियोस और होर भी कई तरह की वीडियोस हैं वो जरूर देखो एक बार। चंका जी सत श्री अकाल, रब रखा, चैनल नेम कुछ पल जिंदगी दे जरूर शेयर करना जी। हंसते बसते रहो, खुश रहो। चंका जी सत श्री अकाल, बाय बाय।